लोकसभा चोणां दे ऐलान तों बाद सिर्फ पंजाब दी नहीं सगों पूरे भारत दी सियासत भक गई है, पर पंजाब दे अंदर सियासी भांबड़ मचे हुए आ। उधर कल कुंवर विजय प्रताप सिंह होणां ने पोतड़े फरोल दित्ते ने, नवी चर्चा जिहड़ी शुरू कर दित्ती है। बहुत वड्डियां गल्लां कुंवर विजय प्रताप सिंह होरां ने कहियां ने कि बेअदबी जिहड़े दा मुद्दा जिहड़ा ओ आम आदमी पार्टी दी सरकार नूं खा जाऊगा। की कुछ गलबात है, इस ते अहम गलबात जिहड़ी आ करनी। और कल कुंवर विजय प्रताप सिंह होरां ने सिर्फ बेअदबी ते नहीं, होर बहुत सारियां गल्लां जिहड़ियां कीतियां ने, की कुछ कहिंदे आ कुंवर विजय प्रताप, उन्हां गल्लां तों बाद की असर पंजाब दी सियासत ते, खास करके आम आदमी पार्टी दी सियासत ते, इस ते अहम जिहड़ी चर्चा करनी। उधर आम आदमी पार्टी दे दो MLA जिहड़े आ कसूते स्थिति दे विच ने, कसूते फसदे दिखाई दे रहे ने, कि उन्हां ते कोई कार्रवाई होगी, की कुछ गलबात है, इस ते भी अहम जिहड़ी गलबात करांगे। उधर नाल ही नाल पंजाब दे विच गुंडा राज, गुंडा राज क्यों, बीती रात कीदियां गिरफ्तारियां धक्केशाही दे नाल होईयां ने, और अज किन्ना किन्ना नूं बंदी पंजाब दे विच बनाया गया, गल उस ते भी करांगे। क्यों ए सियासी जां सरकारी गुंडागर्दी क्यों पंजाब दे अंदर, और की पंजाब पुलिस स्टेट बनता जा रहा, इस ते अहम जिहड़ी चर्चा करनी है। उधर नाल ही नाल चर्चा जिहड़ी करांगे कि अरविंद केजरीवाल कसूते फस गए ने, बेशक उन्हां नूं राहत दित्ती कोर्ट ने, कल राहत भी किस मामले च दित्ती सी, पर ईडी हुण की गिरफ्तारी करेगी, 21 नूं केजरीवाल दी गिरफ्तारी होवेगी 21 मार्च नूं, इस ते भी अहम जिहड़ी चर्चा करनी है। मेरे नाल प्रोफेसर मनजीत सिंह अणखी साहब जुड़े आ, सब तो पहला मैं स्वागत करूं, सर स्वागत है जी प्रोग्राम में तुहाडा। बहुत बहुत शुक्रिया सुखविंदर जी। सारे सत श्री अकाल। जी सर, कुंवर विजय प्रताप सिंह जिन्हां दे बारे ये अक्सर जाणिया जांदा रहा, पहला जदों अफसर हुंदे सी कि दुध दा दुध पानी दा पानी, इंसाफ पसंद करन वाले जिहड़े ओ अफसर ने, इंसाफ पसंद अफसर ने, धाकड़ ने, अजकल बथेरे धाकड़ तुरे फिरदे है, पर असलियत दे विच धाकड़ अफसर जे कोई रहा है तां कुंवर विजय प्रताप सिंह होणे जिहड़े ओ रहे ने, और उन्हां दी ईमानदारी दी सौहां जिहड़े आ ओ जिहड़े लोक नहीं भी उन्हां नूं जाणदे ओ भी चखदे रहे आ, और यही कारण सी कि आम आदमी पार्टी उन्हां नूं वरगला के लैके आई सियासत दे विच, उन्हां दा लाहा लिया, अते हुण कुंवर विजय प्रताप सिंह होणां दीआं गल्लां ते ध्यान नहीं दित्ता जांदा, मुद्दिआं ते ध्यान नहीं दित्ता जांदा। हुण कुंवर विजय प्रताप सिंह होणां ने कल प्रेस कॉन्फ्रेंस करके धज्जियां उड़ा दीआं, की कुछ कहिंदे कुंवर विजय प्रताप सिंह? सुखविंदर जी, कुंवर विजय प्रताप सिंह होना का एक कल प्रेस कॉन्फ्रेंस जी सामने आती है, और उस प्रेस कॉन्फ्रेंस के उन्होंने वक्-वक् मुद्दों पर अपनी सरकार को घेरिया भी है तो सुचेत भी किया है। बड़े मुद्दे ने जिहड़े कुंवर विजय प्रताप सिंह समय समय से उठाते रहे, खास तौर पर बड़गारी का मुद्दा, गोलीकांड का मुद्दा। पर कल जिस तरीके कुंवर विजय प्रताप सिंह होना ने प्रेस कॉन्फ्रेंस करके अपनी ही सरकार को वक्-वक् मुद्दों पर घेरिया और अपनी ही सरकार को सिद्धू साहब सुचेत किया, उस तो लगता कि आने दिनों च यह सियासत जी होर भखेगी। कुंवर विजय प्रताप सिंह होना ने सब तो पहला तो जी गल की है सर्किट हाउस की गल की, कि वह सर्किट हाउस जो सरकारी इमारत है, जी सरकार की प्रॉपर्टी है, उसनों निजी हाथों में दे के उसे होटल की जी असारी की जा रही है, और जिसका विरोध कुंवर विजय प्रताप सिंह होनी लंबे समय तो कर रहे हैं। प्रेस कॉन्फ्रेंस में स्थिति उन्होंने एक खुलासा किया कि ये संबंधी उन्होंने विधानसभा के प्रश्न जोड़ा किया, बकायदा तौर पर मंत्री वालों जवाब भी दिता गया, पर उस सब के बावजूद अजे तक जी उसारी है नजायज उसारी उस तरीके होटल की हो रही है, बकायदा तौर पर उत्थे बोर्ड चढ़ा लगा। उन्होंने हैरानगी प्रगट की कि एक पासे तो ये संबंधी जो विधानसभा प्रश्न उठाया जाता पर उसके जवाब भी दिता जाता, पर बावजूद पड़दे के पिछे की कुछ हो रहा, यह सरकार की कार्यशैली से निर्भर करता, उसके प्रश्न चिन्ह लाता, इन सवाल उन्होंने उठाया। नाल ही नाल उन्होंने कहा कि यह सर्किट हाउस में आखिरी फंक्शन जरा उदों होया जो उन्होंने आम आदमी पार्टी के सुप्रीमो अरविंद केजरीवाल होनी आप अमृतसर आण के उन्होंने आम आदमी पार्टी ज्वाइन करवा दिया, 21 की गल उन्होंने की, तो उस तो मगरों उस सर्किट हाउस में कोई भी समागम नहीं होया, बल्कि उसको निजी हथा में देकर प्राइवेटी प्रॉपर्टी बना दिता गया। इस तो अगे उन्होंने कंपनी बाग की भी गल की है, रामबाग की भी गल की, जिसको रामबाग या कंपनी बाग कहा जाता, कि वो उत्ते भी नजायज सारिया नजायज कब्जे जोड़े ने वो जारी ने। ये नाल ही नाल उन्होंने जरा फिर बरगाड़ी की गल की है, बरगाड़ी के मुद्दे उन्होंने ये गल की कि हैरान, चलो वो ये गल कहते हैं कि ठीक है इंसाफ किस तरीके का हो रहा है ज किस तरीके नहीं होना, वो एक गल वक्री है, पर जो इस केस में संबंधित दोषियों के वकीलों में कोई वे अहदे जोड़े दे दते जाए, उन्होंने परिवारक मैंबरों अहम जिड़िया नियुक्तियां दे दी गई, तो फिर सरकार की मंशा से सरकार की नीयत से प्रश्न उठने सुभाविक ने। कहते मैं तो पहले ही इन गल कही कि इंसाफ
नहीं जे मिलना इंसाफ जो गुरु गोबिंद सिंह की अदालत में होना तो हूँ कहते सारे सामने कहते मैं मुख्यमंत्री साहब न होरां नूं भी कईआं नूं इहदे पद्धर उत्ते याद जो समय समय से करवा रहना तो की भी हाँ कि इसकी राजनीति ये उत्ते नहीं होनी चाहिए क्योंकि कैप्टन अमरिंदर सिंह भी ये उत्ते राजनीति करते उस तो पहले भी चरणजीत सिंह चन्नी भी तो जेकर अपनी ही सरकार ये मुद्दे के उत्ते राजनीति करूगी तो फिर अं की जवाब लैके जावे। उन्होंने यह भी खुलासा किया कि संगरूर की जी जो जिमनी चोन होंगी है तो कहते मैं गया सा उत्थे तो फिर वेख लो की हाल हो जो साढ़े को जवाब ही उन्होंने मुद्दे से है नहीं है तो फिर की होना। ये भी उन्होंने मुद्दा जरा उठाया और कहा कि जेकर असी वाकया ही लोगों ने यह वादे किए तो सू फिर वो वादे जो पूरे करने चाहिए आ इंसाफ देना अदालत का काम आ पर घट्टो घट सरकार की नीयत में कोई शक जरा जो बुद्ध मैल जी वो नहीं होनी चाहिए। और एक वही उन्होंने गल जी गल की उन्होंने ये गल कही कि खास तौर पर सुखपाल सिंह खैरे होना के संबंध में कि एक पासे तो आम आदमी पार्टी ये कहती रही है कि पोलिटिकल डायरेक्टर जरा नहीं होना चाहिए पर जिस तरीके ने कहते सुखपाल सिंह खैरे की गल हुई है कहते मैं उसके सख्त खिलाफ हाँ क्योंकि जो एक पासे तो यह नैतिकता का उलंघन हैगा दूजे पासे अदालती प्रक्रिया की भी उलंघन हैगी कि एक वो व्यक्ति जिसन अदालत जी जमानत दे दें तो बाहर आके उस वे उस पुलिस चुक लेंदी है नाल ही कमल विजय प्रताप सिंह उन्होंने 7-8-9-10 पुलिस अफसर से भी उंगल उठाई है कि जेडे हर सरकार दे विच सरकार नूं अपनी मर्जी नाल चलाउंदे आ चाहे वह कैप्टन अमरिंदर सिंह की सरकार हो चाहे चन्नी की सरकार हो चाहे यह अपनी सरकार हो कहिंदे कि वह जेडे पुलिस अफसर ने अपनी मन मर्जियां करते हैं सरकारां दे अक्स धुंधले करते हैं तो पता नहीं सरकार की की मजबूरी है कि सरकार उन्होंने हत्थां दे विच कीड़ी खेडदी पई है। हुण अजिहे मुद्दिआं दे उत्ते जदों उन्होंने ये गल कही कि मैं अपनी उन्होंने ये गल की तां कही है कि मैं अपनी सरकार दे नाल जो सरकार सानू कहेगी जो पार्टी कहेगी असी वो नाल हाँ पर मैं सरकार को सचेत जरूर करदा कि 2024 दी चोणां जिहड़ियां सिर ते ने ते जेकर अहीं कुछ ना किया तो फिर किहड़े मूंह नाल लोकां दे विच जावांगे। ये हुण अपने आप दे विच बड़ा अहम प्रश्न हैगा अहम प्रश्न हुण ये वेखणा कि समय समय से उन्होंने वख-वख मुद्दिआं ते मुख्यमंत्री साहब नूं याद कराया था नाल उन्होंने कई बार रोस जाहिर भी किया कि मुख्यमंत्री साहब का की उन्होंने मुख्यमंत्री साहब का पीए जिहड़ा उही उन्होंने फोन नहीं चुकता पर ये सब काहे के बावजूद उन्होंने एक गल ते जोर दिता कि भई हाँ मेरी लड़ाई जिहड़ी जारी है चाहे वह स्थानक मुद्दे होण चाहे वह मुद्दे पंजाब की सियासत नाल संबंधित होण चाहे वह बरदारी के मुद्दे होण मेरा विरोध जिहड़ा उस तरीके नाल जारी है। तो उन्होंने नाल ही वारण किया कि जेकर सर्किट हाउस की थान पर बन रहे उस होटल का उद्घाटन करने वास्ते कोई बंदा आता तो उसका असं विरोध करांगे विरोध यह नहीं कि अं नारे मारांगे कि मूल जाके तख्तियां चुके असं अपना विरोध जिहड़ा प्रगटावांगे। हुण ये वख-वख मुद्दिआं दे उत्ते उन्होंने अपनी सरकार नूं सुचेत किया उन्होंने कहन शब्दों के अनुसार पर जिस तरीके नाल उन्होंने सरकार की जिहड़ी पोल खोल के रख दी है कि विधानसभा दे विच दित्ते गए अभिशासन बावजूद भरोसे के बावजूद भी जेकर सरकार कोई नहीं करती तो सरकार की फिर जिहड़ी कार्रवाई है निंदन योग आ। हुण इस सब पासे दे विच जो लोग सभा दीआं चोणां एंड सिर ते खड़ियां ने ऐलान हो गया 1 जून नूं पंजाब च चोणां जिहड़ियां होणियां ने चोण प्रक्रिया जिहड़ी आ उह शुरू हो जाणी आ तो इस सब कासे दे विच जो कवर विजय प्रताप सिंह अपनी ही सरकार नूं वख-वख मुद्दिआं ते उत्ते उन्हां दे शब्दां सुचेत करनगे घेरनगे तो सुभाविक है कि राजनीति दे विच सियासत दे विच तां गर्मी फिर आवेगी जिहड़ी तड़थली तां मचेगी मचेगी क्योंकि कवर विजय प्रताप सिंह हुणां दा अपना जिहड़ा पिछले दौर दा जिहड़ा उन्हां दा एटीट्यूड रहा जां कम्म दे प्रति उन्हां दी डेडिकेशन रही आ पंजाब दे सारे लोक जाणदे आ तो इस सब कासे दे जेकर उह सामने आ के अपनी सरकार दी पोल खोलदे आ तां सिद्धू साहिब सरकार नूं जवाब देणा पैगा जी देना पेगा बिल्कुल। कवर विजय प्रताप होना ने धज्जियां जिहड़ियां चीज़ां जरूर उठाइया ने खेली क्योंकि कवर विजय प्रताप एक गल होर कहते हैं कि मैं सरकार नूं घेरनी रहा मेरी जिम्मेवारी है सरकार नूं लोगों के वादे जिहड़े आ याद दिवाउणे और बहुत गल्लां उन्होंने दसियां कि MLA का काम जां विधायकां मंत्रियों का काम यह सिर्फ इधर उधर तहसीलदारां नूं जां होर अफसरां नूं फोन करना नहीं है लोगों दीआं नाल कीते वादे याद दिलाउणे भी सरकार नूं जां लोगों दीआं गल्लां सरकार तक पहुंचाना भी जिहड़ा साडा मेन काम है और बहुत सारिया गल्लां कुंवर विजय प्रताप सिंह होरां ने कहियां ने। हुण देखदे आ कि कुंवर विजय प्रताप सिंह उन्हां नूं तां इस गल दा अहसास आ कि असीं किहड़ा मूंह लैके जाणा क्योंकि जिहड़े बंदिआं दी अपनी कोई इमेज हुंदी है उह इमेज नूं ढा नहीं लगण देणा चाहुंदे हुंदे पणखी साहब और उह चाहुंदे हुंदे आ कि जदों असीं लोकां दे विच जाणीए जाइए साडा अक्स जिहड़ा उस तरीके दे नाल ही बणिआ रहे और जिहड़ियां असीं गल्लां कहियां सी और उहनां गल्लां ते खड़े रहीए पर जेड़े लोग बेशर्म हो चुके हुण उन्हां दा की होवे उह कह नहीं सकदे कुछ पर कुंवर विजय प्रताप सिंह वर्गे खुद जिहड़े एक चंगे अक्स वाले जिहड़े बंदे आ उह जरूर इह गल्लां चेते कराउंदे रहिंदे आ
ਚਲੋ ਦੇਖਦੇ ਹਾਂ ਕਿ ਇਹਨਾਂ ਗੱਲਾਂ ਦਾ ਅਸਰ ਸਰਕਾਰ ਤੇ ਹੁੰਦਾ ਜਾਂ ਨਹੀਂ ਹੁੰਦਾ, ਇਸ ਤੇ ਅਹਿਮ ਜਿਹੜੀ ਹੋਊਗੀ। ਉਧਰ ਦੂਜੇ ਪਾਸੇ ਡਾਕਟਰ ਸਾਹਿਬ, ਦੋ ਵਿਧਾਇਕ ਜਿਹੜੇ ਆਮ ਆਦਮੀ ਪਾਰਟੀ ਦੇ, ਇੱਕ ਤਾਂ ਚਰਨਜੀਤ ਸਿੰਘ ਚੰਨੀ, ਡਾਕਟਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਚਮਕੌਰ ਸਾਹਿਬ ਤੋਂ ਵਿਧਾਇਕ ਨੇ, ਉਹ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਨੂੰ ਜਿਹਨਾਂ ਨੇ ਹਰਾਇਆ, ਔਰ ਇੱਕ ਹੋਰ ਵਿਧਾਇਕ ਨੇ ਮਾਲਵੇ ਵਾਲੇ ਪਾਸੇ ਦੇ, ਔਰ ਉਹਨਾਂ ਦੇ ਵੱਲੋਂ ਜਿਹੜਾ ਇੱਕ ਵੱਡੀ ਵਿਵਾਦ ਜਿਹੜਾ ਮੁੱਲ ਲੈ ਲਿਆ ਗਿਆ, ਵੱਡੀ ਜਿਹੜੀ ਇੱਕ ਚਰਚਾ ਛੇੜ ਦਿੱਤੀ ਗਈ ਹੈ, ਕਿਉਂਕਿ ਪਹਿਲਾਂ ਚਰਨਜੀਤ ਸਿੰਘ ਚੰਨੀ ਨੂੰ ਕਿਸੇ ਨੇ ਸਵਾਲ ਪੁੱਛ ਲਿਆ, ਜਿਹੜੇ ਚਰਨਜੀਤ ਸਿੰਘ ਚੰਨੀ MLA ਨੇ ਆਮ ਆਦਮੀ ਪਾਰਟੀ ਦੇ, ਔਰ ਬਾਅਦ ਦੇ ਵਿੱਚ ਉਹਦੇ ਗੱਲ ਪੈ ਗਏ, ਤੇ ਬਾਅਦ ਵਿੱਚ ਸਵਾਲ ਪੁੱਛਣ ਵਾਲੇ ਦੇ ਚਿੱਟੇ ਨਾਲ ਸੰਬੰਧਿਤ ਸਵਾਲ ਪੁੱਛਣ ਵਾਲੇ ਦੇ ਘਰ ਦੇ ਵਿੱਚ ਕਹਿੰਦੇ ਪੁਲਿਸ ਵੀ ਭੇਜ ਦਿੱਤੀ। ਕੱਲ ਉਸ ਵਿਧਾਇਕ ਦਾ ਜਿਹੜਾ ਅਮਨਦੀਪ ਸਿੰਘ ਜਿਹੜੇ ਗੋਲਡੀ ਨੇ, ਜਿਹਨਾਂ ਨੂੰ ਮੁਸਾਫਿਰ ਵੀ ਕਿਹਾ ਜਾਂਦਾ ਹੈ, ਉਹਨਾਂ ਦਾ ਵੀ ਪ੍ਰੋਗਰਾਮ ਸੀ ਉੱਥੇ, ਇੱਕ ਕਿਸਾਨ ਨੇ ਸਵਾਲ ਪੁੱਛ ਲਿਆ ਤੇ ਉਹਨੂੰ ਕਹਿੰਦੇ ਤੁਸੀਂ ਹਰ ਜਗ੍ਹਾ ਤੇ ਗੰਦ ਪਾਉਣ ਆ ਜਾਂਦੇ ਆ। ਇੱਕ ਪਾਸੇ ਭਗਵੰਤ ਮਾਨ ਕਹਿੰਦੇ ਕਿ ਤੁਸੀਂ ਲੀਡਰਾਂ ਨੂੰ ਸਵਾਲ ਪੁੱਛਿਆ ਕਰੋ, ਮੈਂ ਤੁਹਾਨੂੰ ਸਵਾਲ ਪੁੱਛਣਾ ਸਿਖਾਇਆ, ਮੈਂ ਇੱਦਾਂ ਕੀਤਾ ਉੱਦਾਂ ਕੀਤਾ। ਦੂਜੇ ਪਾਸੇ ਜੇ ਲੋਕ ਸਵਾਲ ਪੁੱਛਦੇ ਆ ਤਾਂ ਕਿਤੇ ਗਲ ਪੈਂਦੇ ਆ, ਹੱਥੀ ਪੈਂਦੇ ਆ, ਘਰਾਂ ਦੇ ਵਿੱਚ ਪੁਲਿਸ ਭੇਜ ਦਿੰਦੇ ਆ ਆਪ ਦੇ MLA, ਤੇ ਕਿਤੇ ਜਿਹੜਾ ਹੈਗਾ ਇਹ ਕਹਿੰਦੇ ਆ ਕਿ ਤੁਸੀਂ ਗੰਦ ਪਾਉਣਾ ਜਾਂਦੇ ਹੋ। ਕਿਵੇਂ ਦੇਖਦੇ ਇਹਨਾਂ ਚੀਜ਼ਾਂ ਨੂੰ? ਜਦੋਂ ਸਿੱਧੂ ਸਾਹਿਬ ਤੁਸੀਂ ਇਹਨਾਂ ਦੋ ਵਿਧਾਇਕਾਂ ਦੀ ਗੱਲ ਕਰ ਰਹੇ ਜੀ, ਇਹ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਆਮ ਲੋਕ ਜਿਹੜੇ ਨੇ, ਬੱਲੂਆਣੇ ਤੋਂ ਅਮਨਦੀਪ ਸਿੰਘ ਗੋਲਡੀ ਮੁਸਾਫਰ ਤੇ ਦੂਜੇ ਪਾਸੇ ਡਾਕਟਰ ਚਰਨਜੀਤ ਸਿੰਘ ਚੰਨੀ ਚਮਕੌਰ ਸਾਹਿਬ ਤੋਂ, ਇਹ ਆਮ ਪਾਰਟੀ ਦੇ ਆਮ ਵਿਅਕਤੀ, ਆਮ ਵਿਧਾਇਕ ਨੇ। ਪਰ ਇਹ ਹੁਣ ਆਮ ਰਹੇ ਜੀ, ਮੈਨੂੰ ਤੁਹਾਡੀ ਗੱਲ ਦਾ ਮੈਂ ਜਵਾਬ ਬਾਅਦ ਚ ਦਿੰਦਾ। ਉਸ ਤੋਂ ਪਹਿਲਾਂ ਸਿੱਧੂ ਸਾਹਿਬ ਤੁਹਾਨੂੰ ਯਾਦ ਹੋਣਾ ਕਿ ਜੋਗਿੰਦਰਪਾਲ ਭੋਏ ਤੋਂ ਜਿਹੜੇ ਸੀ, ਉਹਨੇ ਵੀ ਇੱਕ ਬੰਦੇ ਨੇ, ਬੱਚੇ ਨੇ ਇੱਕ ਸਵਾਲ ਪੁੱਛਿਆ ਤੇ ਉਹਨੂੰ ਕੁਛ ਪਿੜਾ ਹੀ ਮਾਰਨ ਲੱਗ ਪਿਆ ਸੀ ਕਾਂਗਰਸ ਦਾ ਜਿਹੜਾ ਵਿਧਾਇਕ ਸੀ, ਜਿਹਨੂੰ ਬਾਅਦ ਚ ਮਾਇਨਿੰਗ ਦੇ ਕੇਸ ਦੇ ਵਿੱਚ ਪੜਿਆ। ਫਿਰ ਤੁਹਾਨੂੰ ਇਹ ਵੀ ਯਾਦ ਹੋਣਾ ਕਿ ਇੱਕ ਘੁਬਾਇਆ ਘੁਬਾ ਸੀ, ਸ਼ੇਰ ਸਿੰਘ ਘੁਬਾਇਆ, ਪਤਾ ਨਹੀਂ ਕੋਈ ਇਸ ਤਰ੍ਹਾਂ ਦਾ ਸੀ, ਜਿਹਨੇ ਇੱਕ SHO ਨੂੰ ਕਿਹਾ ਸੀ ਮਹਿਲਾ SHO ਕਿ ਤੂੰ ਜੁੱਲੀ ਤੇਰੀ ਮੈਂ ਚੁਕਾ ਦੇਣੀ। ਇਹ ਪਤਾ ਨਹੀਂ ਕੀ ਗੱਲ ਆ। ਚਲੋ ਉਹ ਤੇ ਕਾਂਗਰਸ ਪਾਰਟੀ ਨਾਲ ਸੰਬੰਧਿਤ ਵਿਧਾਇਕ ਸੀ ਜਿਹੜੇ ਰੱਜੇ ਪੁੱਜੇ ਘਰਾਂ ਤੋਂ ਸੀ, ਇਹ ਤੇ ਆਮ ਵਿਅਕਤੀ ਆ। ਮੈਂ ਇਹ ਗੱਲ ਤਾਂ ਜੁੜੀ ਆ ਕਿ ਇਹ ਹੁਣ ਆਮ ਰਹੇ ਨਹੀਂ, ਚਾਹੇ ਉਹ ਚਮਕੌਰ ਸਿੰਘ ਮਾਫ ਕਰਦਾ ਚਰਨਜੀਤ ਸਿੰਘ ਚੰਨੀ ਹੋਣੇ, ਚਾਹੇ ਅਮਨਦੀਪ ਸਿੰਘ ਗੋਡੀ ਮੁਸਾਫਰ ਹੋਵੇ, ਚਾਹੇ ਜੋਗਿੰਦਰਪਾਲ ਭੋਆ ਹੋਵੇ, ਇਹ ਸਾਰੇ ਇੱਕੋ ਥੈਲੀ ਦੇ ਚੱਟੇ ਮੱਟੇ ਆ। ਕਹਿਣ ਨੂੰ ਤਾਂ ਇਹ ਗੱਲਾਂ ਨੇ ਕਿ ਅਸੀਂ ਆਮ ਲੋਕਾਂ ਚੋਂ ਉੱਠ ਕੇ ਆਏ, ਆਮ ਲੋਕਾਂ ਦੀਆਂ ਹੀ ਗੱਲਾਂ ਕਰਦੇ ਹਾਂ। ਤੁਸੀਂ ਤਾਂ ਇਹਨਾਂ ਦੋ ਵਿਧਾਇਕਾਂ ਦੇ ਸਵਾਲ ਚੁੱਕ ਰਹੇ ਜੇ। ਮੈਨੂੰ ਭਗਵੰਤ ਮਾਨ ਹੋਣਾਂ ਦੀ ਇੱਕ ਪ੍ਰੈਸ ਕਾਨਫਰੰਸ ਯਾਦ ਆ, ਜਿੱਥੇ ਇੱਕ ਪੱਤਰਕਾਰ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੂੰ ਪ੍ਰਸ਼ਨ ਕੀਤਾ, ਉਦੋਂ ਮੇਰੇ ਖਿਆਲ ਮੁੱਖ ਮੰਤਰੀ ਨਹੀਂ ਸਨ, ਤਾਂ ਭਗਵੰਤ ਮਾਨ ਹੋਣੀ ਉਹਨੂੰ ਉੱਡ ਕੇ ਪੈ ਗਏ, ਹਾਂ ਤੂੰ ਮੈਨੂੰ ਸਵਾਲ ਕਰੇਗਾ, ਤੂੰ ਮੈਨੂੰ ਸਵਾਲ ਕਰੇਗਾ। ਇਹ ਬਹੁਤ ਔਖਾ ਹੁੰਦਾ ਕਿ ਸਵਾਲਾਂ ਦਾ ਜਵਾਬ ਦੇਣਾ। ਹਾਂ, ਜਦੋਂ ਤੁਸੀਂ ਵਿਰੋਧੀ ਧਿਰ ਚ ਹੁੰਦੇ ਚ, ਫਿਰ ਤਾਂ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਜੇ ਕਿ ਹਾਂ ਵੀ ਸਵਾਲ ਪੁੱਛਣਾ ਚਾਹੀਦਾ, ਸਵਾਲ ਪੁੱਛਣਾ ਚਾਹੀਦਾ। ਪਰ ਜਦੋਂ ਤੁਸੀਂ ਸੱਤਾਧਾਰੀ ਧਿਰ ਦੇ ਵਿੱਚ ਅਹਿਮ ਮਸ਼ੀਨਰੀ ਦਾ ਹਿੱਸਾ ਬਣ ਜਾਂਦੇ ਜੀ, ਤਾਂ ਫਿਰ ਤੁਹਾਨੂੰ ਸਵਾਲਾਂ ਤੁਹਾਨੂੰ ਚੁਭਣ ਲੱਗ ਪੈਂਦੇ ਆ, ਸਵਾਲਾਂ ਦਾ ਜਵਾਬ ਤੁਹਾਨੂੰ ਲੱਭਦਾ ਨਹੀਂ, ਤਾਂ ਫਿਰ ਤੁਸੀਂ ਇਹੋ ਜਿਹੇ ਸ਼ਬਦ ਜਿਹੜੇ ਵਰਤਦੇ ਜੀ। ਹੁਣ ਕਿਸਾਨ ਦੇ ਸੰਦਰਭ 'ਚ ਗੱਲ ਕਰਦੀ, ਇੱਕ ਪਾਸੇ ਤਾਂ ਭਗਵੰਤ ਮਾਨ ਹੋਣੀ ਮੁੱਖ ਮੰਤਰੀ ਜਿਹੜੇ ਪੰਜਾਬ ਦੇ ਆਪਣੇ ਆਪ ਨੂੰ ਕਿਸਾਨਾਂ ਦਾ ਸਭ ਤੋਂ ਵੱਡਾ ਮਸੀਹਾ ਦੱਸ ਰਹੇ ਆ। ਇੱਕ ਇੰਟਰਵਿਊ ਦੇ ਵਿੱਚ ਇੱਕ ਪੱਤਰਕਾਰ ਨੇ ਕਿਹਾ ਕਿ ਕਿਸਾਨ ਜਿਹੜੇ ਆ ਉਹ ਦਿੱਲੀ ਕਿਉਂ ਆਉਂਦੇ ਆ, ਤਾਂ ਮੁੱਖ ਮੰਤਰੀ ਸਾਹਿਬ ਉਸ ਐਂਕਰ ਤੋਂ ਪੈ ਗਏ ਕਿ ਹਾਂ ਵੀ ਕਿਸਾਨ ਦਿੱਲੀ ਨਾ ਜਾਣ ਤੇ ਕੀ ਕਰ। ਬੜੀ ਵਧੀਆ ਗੱਲ ਆ ਕਿ ਉਹ ਕਿਸਾਨਾਂ ਦੇ ਪੱਖ ਦੀ ਉਹਨਾਂ ਨੇ ਗੱਲ ਕੀਤੀ, ਕਿਸਾਨ ਜਿਹੜਾ ਪੰਜਾਬ ਦੇ ਨੇ, ਪੰਜਾਬ ਹਿੰਦੂ ਭਾਰਤ ਦਾ ਹਿੱਸਾ, ਤਾਂ ਕਿਉਂ ਨੀ ਉੱਥੇ ਜੇਕਰ ਮੰਗਾਂ ਬਣਵਾਉਣ ਜਾਣਾ ਤਾਂ ਫਿਰ ਕਿਉਂ ਨਾ ਜਾਣ, ਬਿਲਕੁਲ ਜਾਣਾ ਉਹਨਾਂ ਤੋਂ ਬੈਠੇ ਕੇ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕੀਤੀ। ਪਰ ਜੇਕਰ ਹੁਣ ਉਹਨਾਂ ਦਾ ਆਪਣਾ ਹੀ ਵਿਧਾਇਕ ਕਿਸਾਨ ਨੂੰ ਇਹ ਗੱਲ ਕਹਿ ਦਿੰਦਾ ਉਸ ਸਮੇਂ ਜਦੋਂ ਉਹ ਨਹਿਰ ਦੇ ਪਾਣੀ ਦੀ ਗੱਲ ਕਰਦਾ ਕਿ ਹਾਂ ਵੀ ਨਹਿਰ 'ਚ ਪਾਣੀ ਅਜੇ ਤੱਕ ਆਇਆ ਨਹੀਂ, ਤਾਂ ਅੱਗੋਂ ਫਿਰ ਅਮਨਦੀਪ ਸਿੰਘ ਹੋਣੀ ਜਿਹੜੇ ਨੇ ਗੋਲਡੀ ਮੁਸਾਫਰ, ਉਹਨਾਂ ਦਾ ਗੁੱਸਾ ਜਿਹੜਾ ਜਾਗ ਪੈਂਦਾ। ਉਹ ਕਿਸਾਨ ਜਿਹਨਾਂ ਦੀ ਪੈਰਵੀ ਜਾਂ ਜਿਹਨਾਂ ਦੀ ਵਿਚੋਲਗੀ ਇੱਕ ਪਾਸੇ ਤਾਂ ਮੁੱਖ ਮੰਤਰੀ ਸਾਹਿਬ ਕੇਂਦਰ ਦਾ ਘਰ ਦੇ ਵਿਚਕਾਰ ਬਹਿ ਕੇ ਉਹਨਾਂ ਦੇ ਮਸਲੇ ਹੱਲ ਕਰਾਉਂਦੇ ਆ, ਤੇ ਪਾਣੀ ਦੇ ਮਸਲੇ ਦੇ ਉੱਤੇ ਵਿਧਾਇਕ ਸਾਹਿਬ ਉਹਨੂੰ ਇਹ ਗੱਲ ਕਹਿ ਦਿੰਦੇ ਕਿ ਆਪ ਤੁਸੀਂ ਹਰ ਥਾਂ ਗੰਦ ਪਾਉਣ ਆ ਜਾਂਦੇ ਜੀ, ਇਹ ਸ਼ਬਦਾਵਲੀ ਕੋਈ ਸੋਭਦੀ ਨਹੀਂ ਹੈ। ਸੋਭਦੀ ਇਸ ਕਰਕੇ ਨਹੀਂ ਕਿਉਂਕਿ ਇਸ ਵੇਲੇ ਕਿਸਾਨੀ ਸੰਘਰਸ਼ ਪੂਰਨ ਤੌਰ ਤੇ ਜ਼ੋਰਾਂ ਤੇ ਆ। ਕਿਸਾਨਾਂ ਨੂੰ ਤੁਸੀਂ ਅੰਨਦਾਤਾ, ਕਈ ਕੁਝ ਲਕਬ ਜਿਹੜੇ, ਕਈ ਵਿਸ਼ੇਸ਼ਣਾਂ ਨਾਲ ਸ਼ਿੰਗਾਰਦੇ ਜੀ, ਤੇ ਫਿਰ ਇੱਕ ਸਧਾਰਨ ਕਿਸਾਨ ਜਦੋਂ ਤੁਹਾਨੂੰ ਆਪਣੀ ਇੱਕ ਛੋਟੀ ਜਿਹੀ ਮੰਗ ਨੂੰ ਲੈ ਕੇ ਜਾਂਦਾ, ਜਿਸ ਦੀ ਖੇਤੀ ਦਾ ਸਾਰਾ ਦਰ ਹੁੰਦਾ, ਸ਼ਾਇਦ ਉਸ ਨਹਿਰ ਦੇ ਪਾਣੀ ਤੇ ਨਿਰਭਰ ਆ, ਸ਼ਾਇਦ ਉਹਦੀ ਟਿਊਬਲ ਵੈਲ ਦੀ ਸਥਿਤੀ ਨਾ ਹੋਵੇ, ਤਾਂ ਜੇਕਰ ਤੁਸੀਂ ਉਸ ਤੇ ਉਸ ਦੁੱਖ ਨੂੰ ਘੱਟ ਨਹੀਂ ਕਰ ਸਕਦੇ, ਤਾਂ ਘੱਟੋ ਘੱਟ ਉਸ ਦੇ ਉੱਤੇ ਜ਼ਖਮਾਂ ਤੇ ਲੂਣ ਤਾਂ ਨਾ ਛਿੜਕੋ। ਇੰਨੀ ਗੱਲ ਕਹਿ ਕੇ ਤੁਸੀਂ ਗੰਦ ਪਾਉਣ ਆ ਜਾਂਦੇ ਜੀ। ਉਸ ਤੋਂ ਪਹਿਲਾਂ ਵੀ ਜਿਹੜੀ ਚਿੱਟੇ ਦੀ ਤੁਸੀਂ ਗੱਲ ਕਰਕੇ ਉਹਨੇ ਕਿਹਾ ਕਿ ਹਾਂ ਵੀ ਚਿੱਟਾ ਵੇਖਦਾ, ਤਾਂ ਉਹਦੇ ਜੋ ਹਾਲ ਜਿਹੜਾ ਉਹਨੇ ਚਰਨਜੀਤ ਸਿੰਘ ਚੰਨੀ ਨੇ ਕੀਤਾ, ਉਹ ਵੀ ਸਾਰਿਆਂ ਦੇ ਸਾਹਮਣੇ ਹੈ। ਸੋ ਚਾਹੀਦਾ ਤਾਂ ਇਹ ਹੈ ਕਿ ਇਹਨਾਂ ਵਿਧਾਇਕਾਂ ਨੂੰ ਮੁੱਖ ਮੰਤਰੀ ਸਾਹਿਬ ਜਿਹੜਾ ਇੱਕ ਸਬਕ ਪੜਾਉਣ ਕਿ ਹਾਂ ਵੀ ਸੰਜੀਦਾ ਮਰਿਆਦਾ ਦੇ ਵਿੱਚ ਰਹਿ ਕੇ ਗੱਲ ਕਰਨੀ ਆ। ਪਰ ਸ਼ਾਇਦ ਹੁਣ ਉਹ ਟਾਈਮ ਹੈ ਨਹੀਂ। ਇਹਨਾਂ ਨੂੰ, ਵਿਧਾਇਕਾਂ ਨੂੰ ਵੀ ਪਤਾ ਆ ਕਿ ਆ 2-2.5 ਸਾਲ ਹੀ ਹੈਗੇ ਆ, ਕਿ ਸ਼ਾਇਦ ਫਿਰ ਮੌਕੇ ਬਾਅਦ ਵਿੱਚ ਇਹੋ ਜਿਹੇ ਮੌਕੇ ਨਾ ਮਿਲਣ। ਚਲੋ, ਜਿੰਨਾ ਕੁ ਹੁਣ ਗੁੱਸਾ ਗਿਲਾ ਜਾਂ ਲੋਕਾਂ ਤੇ ਕੱਢਿਆ ਜਾ ਸਕਦਾ,
ਕਿਹਾ ਨਹੀਂ ਜਾ ਸਕਦਾ। ਇਹ ਤਾਂ ਫਿਰ ਵਿਧਾਇਕਾਂ ਦੀ ਸ਼ਰੇਆਮ ਗੁੰਡਾਗਰਦੀ ਦਾ ਨਾਮ ਦਿੱਤਾ ਜਾ ਸਕਦਾ ਕਿ ਜਦੋਂ ਤੁਸੀਂ ਲੋਕਾਂ ਦੇ ਸਵਾਲਾਂ ਦਾ ਜਵਾਬ ਦੇਣ ਤੋਂ ਭੱਜ ਰਹੇ ਜੇ। ਘੱਟ ਤੋਂ ਘੱਟ ਤੁਸੀਂ ਤੁਹਾਡੀ ਜਿਹੜੀ ਆਹ ਸ਼ਖਸੀਅਤ ਹੈ ਜਾਂ ਜੋ ਤੁਹਾਡਾ ਇਹ ਅਹੁਦਾ ਹੈ ਲੋਕਾਂ ਕਰਕੇ ਹੈ, ਲੋਕਾਂ ਨੇ ਤੁਹਾਨੂੰ ਚੁਣਿਆ, ਉਹਨੇ ਬੰਦਿਆਂ ਦੇ ਵਿੱਚੋਂ ਇੱਕ ਵਿਧਾਨ ਸਭਾ ਹਲਕੇ ਦੇ ਵਿੱਚੋਂ ਲੋਕਾਂ ਨੇ ਤੁਹਾਨੂੰ ਚੁਣਿਆ, ਤਾਂ ਚੁਣ ਕੇ ਤੁਹਾਨੂੰ ਭੇਜਿਆ। ਤੇ ਜੇਕਰ ਤੁਸੀਂ ਆਪਣੇ ਹੀ ਲੋਕਾਂ ਦਾ ਜਵਾਬ ਵੀ ਦੇਣਾ ਤਾਂ ਫਿਰ ਤੁਹਾਨੂੰ ਲੋਕਾਂ ਨੂੰ ਤੁਹਾਡੇ ਕੋਲ ਲੈਣਾ ਵੀ ਕੀ ਆ। ਸੋ ਚਲੋ ਚਾਹੀਦਾ ਤਾਂ ਇਹ ਆ ਕਿ ਮੁੱਖ ਮੰਤਰੀ ਸਾਹਿਬ ਇਹਨਾਂ ਦੀ ਕਲਾਸ ਲਾਉਣ, ਜਿਸ ਤਰ੍ਹਾਂ ਉਹਨਾਂ ਨੇ ਕਰਪਸ਼ਨ ਦੇ ਮੁੱਦੇ ਤੇ ਵੀ ਕੇਸ ਸਮੇਂ ਕਲਾਸ ਲਾਈ ਸੀ ਕਿ ਹਾਂ ਵੀ ਤੁਹਾਡੇ ਸਾਰਿਆਂ ਦੇ ਰਿਸ਼ਤੇਦਾਰਾਂ ਦੇ ਵਿੱਚੋਂ ਫਾਈਲਾਂ ਜਿਹੜੀਆਂ ਪਹੁੰਚੇ ਨੇ ਕੋਈ ਚਾਚੇ ਭੂਆ ਭਤੀਜਾ, ਤੇ ਚਾਹੀਦਾ ਇਹ ਕਿ ਮੁੱਖ ਮੰਤਰੀ ਸਾਹਿਬ ਇਹਨਾਂ ਨੂੰ ਵੀ ਕਲਾਸ ਲਾ ਕੇ ਕੋਈ ਮਰਿਆਦਾ ਵਿੱਚ ਰਹਿਣ ਦਾ ਜਿਹੜਾ ਸਬਕ ਆ ਉਹ ਜ਼ਰੂਰ ਦੇਣ, ਤਾਂ ਜੋ ਲੋਕਾਂ ਦੇ ਵਿਚਕਾਰ ਇੱਕ ਰਾਬਤਾ ਜਿਹੜਾ ਆ ਇਹਨਾਂ ਦਾ ਠੀਕ ਤਰੀਕੇ ਨਾਲ ਬਣਿਆ ਹੋਵੇ। ਜੀ ਚਲੋ ਬਿਲਕੁਲ ਬਿਲਕੁਲ। ਉਧਰ ਅੱਜ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਜਿਹੜਾ ਕੱਟ ਸੀਗਾ, ਅੰਮ੍ਰਿਤਪਾਲ ਸਿੰਘ ਕਹਿੰਦੇ ਕਿ ਜਿਹਨੂੰ ਜੇਲ੍ਹ ਦੇ ਵਿੱਚ ਖੂਨ ਦੀਆਂ ਉਲਟੀਆਂ ਆਈਆਂ, ਤਬੀਅਤ ਜਿਹੜੀ ਵਿਗੜੀ ਕਿਉਂਕਿ ਉਹ ਭੁੱਖ ਹੜਤਾਲ ਤੇ ਸੀਗੇ, ਔਰ ਬਾਹਰ ਵੀ ਇੱਥੇ ਅੰਮ੍ਰਿਤਸਰ ਦੇ ਵਿੱਚ ਵੀ ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਉਹ ਪ੍ਰਦਰਸ਼ਨ ਚੱਲ ਰਿਹਾ ਸੀਗਾ, ਇੱਥੇ ਵੀ ਹੜਤਾਲ ਤੇ ਉਹਦੇ ਮਾਪੇ ਹੈਗੇ ਸੀਗੇ, ਔਰ ਹੁਣ ਪਤਾ ਲੱਗਿਆ ਕਿ ਅੱਜ ਵੱਡਾ ਇਕੱਠ ਸੀ ਜਿਹਦੇ ਕਰਕੇ ਨਜਾਇਜ਼ ਤੌਰ ਤੇ ਗ੍ਰਿਫਤਾਰੀਆਂ ਜਿਹੜੀਆਂ ਬੀਤੀ ਰਾਤ ਕੀਤੀਆਂ ਗਈਆਂ ਨੇ ਪੁਲਿਸ ਦੇ ਵੱਲੋਂ, ਪੰਜਾਬ ਪੁਲਿਸ ਦੇ ਵੱਲੋਂ, ਔਰ ਲੱਖਾਂ ਸਧਾਣਾ ਨੂੰ ਵੀ ਚੱਕ ਲਿਆ ਗਿਆ, ਲੱਖਾਂ ਸਧਾਣਾ ਦੀ ਤਾਂ ਪੱਗ ਤੱਕ ਜਿਹੜੀ ਉਹ ਲਾ ਦਿੱਤੀ ਗਈ, ਮੈਂ ਰਾਤੀ ਵੀਡੀਓ ਜਿਹੜੀ ਆ ਦੇਖੀ, ਔਰ ਦੀਪ ਸਿੱਧੂ ਦੇ ਭਰਾ ਨੂੰ ਵੀ ਔਰ ਹੋਰ ਲੋਕਾਂ ਨੂੰ ਵੀ ਜਿਹੜਾ ਉਹ ਨਜ਼ਰਬੰਦ ਕੀਤਾ ਜਾ ਰਿਹਾ। ਇਹ ਸਿਆਸੀ ਗੁੰਡਾਗਰਦੀ ਕਿਉਂ, ਇਹ ਧੱਜੀਆਂ ਕਿਉਂ ਉਡਾਈਆਂ ਜਾ ਰਹੀਆਂ ਪੰਜਾਬ ਦੇ ਅੰਦਰ, ਇਹ ਭਗਵੰਤ ਮਾਨ ਚਾਹੁੰਦੇ ਕੀ ਹੈ? ਤੁਹਾਨੂੰ ਯਾਦ ਹੋਣਾ ਕਿ ਜਦੋਂ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਹੋਣੀ ਸੀ, ਆਪਰੇਸ਼ਨ ਅੰਮ੍ਰਿਤਪਾਲ ਚਲਾਇਆ ਗਿਆ, ਤਾਂ ਉਸ ਵਕਤ ਅੰਮ੍ਰਿਤਪਾਲ ਨੂੰ ਤਾਂ ਚਲੋ ਗ੍ਰਿਫਤਾਰ ਕਰਦਾ ਹੀ ਕਰਦਾ ਸੀ, ਜਿਹੜੀ ਉਹਦੀ ਗਤੀਵਿਧੀ ਹੈ ਸੀ ਉਹ ਗਲਤ ਹੀ ਠੀਕ ਸੀ, ਉਹ ਇੱਕ ਅਲੱਗ ਵਿਸ਼ਾ। ਪਰ ਉਸ ਸਮੇਂ ਵੱਖ ਵੱਖ ਪੱਤਰਕਾਰਾਂ ਨੂੰ, ਵੱਖ ਵੱਖ ਆਮ ਲੀਡਰਾਂ ਨੂੰ ਜਿਸ ਤਰੀਕੇ ਨਾਲ ਘਰ ਜਾ ਕੇ ਪੁਲਿਸ ਨੇ ਪਰੇਸ਼ਾਨ ਕੀਤਾ ਕਿ ਹਾਂ ਵੀ ਤੁਹਾਡਾ ਫੋਨ ਉਹਨੂੰ ਗਿਆ ਕਿਉਂ ਗਿਆ, ਉਹ ਸਾਰਿਆਂ ਦੇ ਸਾਹਮਣੇ ਹੈ। ਗੱਲ ਇੱਕ ਵਿਅਕਤੀ ਦੀ ਹੀ, ਪਰ ਉਸ ਵਕਤ ਵੀ ਸਾਰੇ ਪੰਜਾਬ ਨੂੰ ਇੱਕ ਕਿਸਮ ਨਾਲ ਹਿਲਾ ਕੇ ਰੱਖਦਾ ਸੀ ਮੌਜੂਦਾ ਭਗਵੰਤ ਮਾਨ ਦੀ ਸਰਕਾਰ ਨੇ। ਪੱਤਰਕਾਰਾਂ ਦੇ ਫੋਨ ਟੇਪ ਕੀਤੇ ਗਏ, ਮੇਰੇ ਵੱਲ ਵੀ ਆਣ ਕੇ ਬੰਦੇ ਨੇ ਪੁੱਛਿਆ ਕਿ ਹਾਂਜੀ ਫਲਾਣੀ ਫਲਾਣੀ ਤਰੀਕ ਨੂੰ ਤੁਸੀਂ ਫੋਨ ਕੀਤਾ, ਤਾਂ ਆਪਣੀ ਗੱਲ ਹੋਈ। ਇਹ ਗੱਲ ਮੈਂ ਤਾਂ ਕਹਿ ਰਿਹਾ ਕਿ ਉਹ ਵਰਤਾਰਾ ਅਜੇ ਤੱਕ ਜਾਰੀ ਹੈ। ਹੁਣ ਉਹਨੇ ਮਾਪਿਆਂ ਦੀ ਇਹ ਮੰਗ ਆ ਕਿ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਦੀ ਕਿਸੇ ਜੇਲ੍ਹ 'ਚ ਤਬਦੀਲ ਕੀਤਾ ਜਾਵੇ। ਇਸ ਚੀਜ਼ ਨੂੰ ਲੈ ਕੇ ਅੰਮ੍ਰਿਤਪਾਲ ਦੇ ਉਹਦੇ ਬੰਦਿਆਂ ਨੇ ਉੱਥੇ ਭੁੱਖ ਹੜਤਾਲ 'ਤੇ ਬੈਠੇ, ਹੜਤਾਲ ਜਿਹੜੀ ਉਹ ਚੱਲ ਰਹੀ ਹੈ। ਪਤਾ ਲੱਗਾ ਉਹਨਾਂ ਦੇ ਵਕੀਲ ਨੇ ਇੰਨੀ ਗੱਲ ਕਹੀ ਕਿ ਉਹਨਾਂ ਨੂੰ ਖੂਨ ਦੀਆਂ ਉਲਟੀਆਂ ਆ ਰਹੀਆਂ, ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਪੰਜਾਬ ਦੀ ਜੇਲ੍ਹ 'ਚ ਤਬਦੀਲ ਕਰਨਾ ਚਾਹੀਦਾ। ਇਸ ਗੱਲ ਤੋਂ ਪਹਿਲਾਂ ਹੀ ਅੰਮ੍ਰਿਤਪਾਲ ਦੇ ਮਾਪੇ ਵੀ ਭੁੱਖ ਹੜਤਾਲ 'ਤੇ ਬੈਠੇ, ਖਾਸ ਤੌਰ 'ਤੇ ਉਹਨਾਂ ਦੇ ਮਾਤਾ ਜੀ ਜਿਹੜੇ ਨੇ ਉਹ ਭੁੱਖ ਹੜਤਾਲ 'ਤੇ ਬੈਠੇ, ਅਤੇ ਉਹਨਾਂ ਨੇ ਵੱਖ ਵੱਖ ਜਥੇਬੰਦੀਆਂ ਜਿਹੜੀਆਂ ਪੰਥਕ ਜਥੇਬੰਦੀਆਂ ਨੇ ਜਾਂ ਹੋਰ ਹਿਊਮਨ ਰਾਈਟਸ ਮਾਨਵੀ ਜਥੇਬੰਦੀਆਂ, ਉਹਨਾਂ ਨੂੰ ਇਹ ਅਪੀਲ ਕੀਤੀ ਕਿ ਅੱਜ 17 ਤਰੀਕ ਆ ਅਤੇ ਤੁਸੀਂ ਭੂਮ ਆ ਕੇ ਉੱਥੇ ਪਹੁੰਚੋ ਤਾਂ ਜੋ ਸਰਕਾਰ 'ਤੇ ਇੱਕ ਦਬਾਅ ਜਿਹੜਾ ਬਣਾਇਆ ਜਾ ਸਕੇ। ਇਸ ਸੰਬੰਧ ਵਿੱਚ ਐਡਵੋਕੇਟ ਜਿਹੜੇ ਧਾਮੀ ਸਾਹਿਬ ਨੇ, ਉਹਨਾਂ ਨੇ ਵੀ ਅਪੀਲ ਕੀਤੀ ਕਿ ਉਹਨਾਂ ਨੂੰ ਇੱਥੇ ਪੰਜਾਬ 'ਤੇ ਲਿਆਂਦਾ ਜਾਵੇ। ਚਲੋ ਉਹ ਇੱਕ ਕਾਨੂੰਨੀ ਪ੍ਰਕਿਰਿਆ ਹੈਗੀ ਆ, ਲਿਆਉਣਾ ਨਾ ਲਿਆਉਣਾ ਸਰਕਾਰ ਦੀ ਆਪਣੀ ਮੰਸ਼ਾ, ਕਿਉਂਕਿ ਬੀਤੇ ਦੌਰ 'ਚ ਜਿਹੋ ਜਿਹਾ ਰੌਲਾ ਰੱਪਾ ਅੰਮ੍ਰਿਤਪਾਲ ਦੇ ਸੰਦਰਭ 'ਚ ਪੰਜਾਬ 'ਚ ਪੈਂਦਾ ਰਿਹਾ, ਸਾਰੇ ਲੋਕ ਉਸ ਤੋਂ ਜਾਣੂ। ਪਰ ਕੱਲ੍ਹ ਜਿਸ ਤਰੀਕੇ ਨਾਲ ਇਹ ਸੱਦਾ ਦਿੱਤਾ ਗਿਆ ਸੀ ਅੱਜ ਦੀ ਮੀਟਿੰਗ ਦੇ ਸੰਦਰਭ ਦੇ ਵਿੱਚ, ਤਾਂ ਕੱਲ੍ਹ ਤੋਂ ਪੁਲਿਸ ਦੀਆਂ ਜਿਹੜਾ ਸਿਲਸਿਲਾ ਉਹ ਜਾਰੀ ਹੈ। ਤਾਲਮੇਲ ਕਮੇਟੀ ਜਿਹੜੀ ਆ, ਇੱਕ ਜਿਹੜਾ ਤਾਲਮੇਲ ਕਮੇਟੀ ਬਣੀ ਹੈ, ਇਸ ਸੰਬੰਧ ਵਿੱਚ ਉਹਨਾਂ ਦੇ ਇੱਕ ਲੀਡਰ ਨੇ ਵਰਿੰਦਰ ਸਿੰਘ ਬਾਜਵਾ ਬਟਾਲੇ ਤੋਂ, ਸੰਯੁਕਤ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੂੰ ਵੀ ਹਾਊਸ ਅਰੈਸਟ ਜਿਹੜਾ ਉਹ ਕੱਲ੍ਹ ਦਾ ਕੀਤਾ, ਪਰ ਉਹਨਾਂ ਨੂੰ ਬਾਹਰ 'ਤੇ ਨਿਕਲਣ ਦਿੱਤਾ ਜਾ ਰਿਹਾ। ਵੱਖ ਵੱਖ ਜਥੇਬੰਦੀਆਂ ਜਿਹੜੀਆਂ ਪੰਥਕ ਜਥੇਬੰਦੀਆਂ ਨੇ ਜ਼ਿਲ੍ਹਾ ਗੁਰਦਾਸਪੁਰ ਦੀਆਂ, ਜਿੱਥੇ ਤੱਕ ਮੈਨੂੰ ਪਤਾ, ਵੱਖ ਵੱਖ ਉਹਨਾਂ ਦੇ ਘਰਾਂ ਦੇ ਵਿੱਚ ਨਜ਼ਰਬੰਦ ਜਿਹੜਾ ਉਹ ਕਰ ਦਿੱਤਾ ਗਿਆ। ਹੁਣ ਲੱਖਾਂ ਸਧਾਣਾ ਦੇ ਸੰਦਰਭ ਵਿੱਚ ਵੀ ਪਤਾ ਲੱਗਾ, ਵੀਡੀਓ ਆਇਆ ਕਿ ਉਸ ਨੂੰ ਵੀ ਪੁਲਿਸ ਗੱਡੀ ਜਦੋਂ ਜਾ ਰਹੀ ਸੀ ਆਪਣੀ ਗੱਡੀ 'ਤੇ, ਪੁਲਿਸ ਨੇ ਦੋ ਕਾਂਸਟੇਬਲ ਜਾਂ ਪੁਲਿਸ ਅਧਿਕਾਰੀ ਜਿਹੜੇ ਕਿ ਹੁੰਦੇ ਆ, ਔਰ ਗਰਮਾ ਗਰਮੀ ਹੁੰਦੀ ਉਹਨਾਂ ਦੀ ਪੱਗ ਜਿਹੜੀ ਲੱਥ ਜਾਂਦੀ ਹੈ। ਹੁਣ ਸਰਕਾਰ ਇਸ ਸੰਬੰਧ ਵਿੱਚ ਇਹੋ ਸਮਝਦੀ ਹੈ ਕਿ ਹਾਂ ਭਾਈ ਅਸੀਂ ਇਸ ਮੌਕੇ 'ਤੇ ਕੋਈ ਵੀ ਵੱਡਾ ਇਕੱਠ ਜਿਹੜਾ ਉੱਥੇ ਜਿਹੜਾ ਅੰਮ੍ਰਿਤਸਰ ਵਿਖੇ ਨਹੀਂ ਹੋਣ ਦੇਣਾ ਚਾਹੀਦਾ। ਸਰਕਾਰ ਦੀਆਂ ਆਪਣੀਆਂ ਨੀਤੀਆਂ ਨੇ, ਪਰ ਜਿਸ ਤਰੀਕੇ ਦੇ ਨਾਲ ਸਰਕਾਰ ਇਹ ਕੁਛ ਕਰ ਰਹੀ ਹੈ ਉਹ ਗਲਤ ਹੈ, ਉਹ ਠੀਕ ਅੰਮ੍ਰਿਤਪਾਲ ਬਣੀ ਮੈਂ ਗੱਲ ਨਹੀਂ ਕਰ ਰਿਹਾ, ਮੈਂ ਜਿਹੜੀ ਇਹ ਗੱਲ ਕਰਾਂ ਕਿ ਸਰਕਾਰ ਜੋ ਕਰ ਰਹੀ ਹੈ, ਕਿਤੇ ਪੱਤਰਕਾਰਾਂ ਦੇ ਫੋਨ ਟੇਪ ਕੀਤੇ ਜਾ ਰਹੇ ਆ, ਕਿਤੇ ਪੱਤਰਕਾਰਾਂ ਨੂੰ ਥ੍ਰੈਟ ਕੀਤਾ ਜਾ ਰਿਹਾ, ਕਿਤੇ ਉਹਨਾਂ ਨੂੰ ਪੁਲਿਸ ਭੇਜੀ ਜਾ ਰਹੀ ਹੈ, ਤਾਂ ਹੁਣ ਜੇਕਰ ਇਹੋ ਜਿਹੇ ਇਕੱਠ ਦੇ ਮੌਕੇ 'ਤੇ ਸਰਕਾਰ ਅਜਿਹਾ ਕਰਦੀ ਆ, ਤਾਂ ਸਿੱਧੂ ਜੀ ਫਿਰ ਇਹ ਜੋ ਵੀ ਕੁਝ ਹੋ ਰਿਹਾ ਸਰਕਾਰ ਦਮਨਕਾਰੀ ਨੀਤੀਆਂ 'ਤੇ ਕੰਮ ਕਰੇਗੀ, ਨਾ ਕਿ ਲੋਕਤੰਤਰੀ ਕਦਰਾਂ ਕੀਮਤਾਂ ਦੇ ਆਧਾਰ 'ਤੇ। ਕਿਸੇ ਦੀ ਆਵਾਜ਼ ਜਿਹੜੀ ਆ ਉਹ ਨਾ ਸੁਣਨੀ ਆ ਨਾ ਹੀ ਉੱਠਣ ਦੇਣੀ ਆ, ਤੇ ਲੋਕਤੰਤਰ ਇਹ ਕਹਿੰਦਾ ਕਿ ਹਾਂ ਵੀ ਜੇਕਰ ਕੋਈ ਵਿਰੋਧ, ਮਤਲਬ ਕਿਉਂਕਿ ਲੋਕਾਂ ਦੀ ਸਰਕਾਰ ਲੋਕਾਂ ਦੁਆਰਾ ਚੁਣੀ ਹੈ, ਤਾਂ ਲੋਕਾਂ ਨੇ ਫਿਰ ਆਪਣੀਆਂ ਮੰਗਾਂ ਨੂੰ ਲੈ ਕੇ ਕਿਹਦੇ ਕੋਲ ਜਾਣਾ,
15 ਜਾਂ 20 ਦਿਨ ਉਹਨਾਂ ਦੇ ਮਾਪਿਆਂ ਨੂੰ ਉੱਥੇ ਹੜਤਾਲ ਤੇ ਬੈਠਿਆਂ ਹੋ ਚੱਲੇ ਭੁੱਖ ਹੜਤਾਲ ਤੇ। ਕੋਈ ਵੀ ਵਿਅਕਤੀ ਸਰਕਾਰੀ ਕਰਮਚਾਰੀ ਅਜੇ ਮਾਫ ਕਰਦਾ ਸਰਕਾਰ ਦਾ ਕੋਈ ਵੀ ਵਿਧਾਇਕ ਅਜੇ ਤੱਕ ਉੱਥੋਂ ਤੱਕ ਨਹੀਂ ਪਹੁੰਚਿਆ। ਹਾਲਾਂਕਿ ਵਿਧਾਇਕ ਦੇ ਬੀਤੇ ਲੰਮੇ ਸਮੇਂ ਤੋਂ ਕਦੇ ਵੀ ਸਰਕਾਰ ਤੇ ਆਮ ਜਥੇਬੰਦੀਆਂ ਦੇ ਵਿਚਕਾਰ ਕਦੇ ਵੀ ਉਹਨਾਂ ਨੇ ਪੁਲ ਦਾ ਕੰਮ ਨਹੀਂ ਕੀਤਾ। ਹਮੇਸ਼ਾ ਗੱਲ ਜਿਹੜੀ ਹੈ ਪੁਲਿਸ ਅਫਸਰਾਂ ਤੇ ਆਉਂਦੀ ਆ, ਚਾਹੇ ਉਹ ਜਸਕਰਨ ਸਿੰਘ ਹੋਣੀ ਹੋਣ, ਚਾਹੇ ਕੋਈ ਵੀ ਹੋਣ, ਚਾਹੇ ਉਹ ਦਰਬਾਰ ਸਾਹਿਬ ਦਾ ਮੁੱਦਾ ਹੋਵੇ, ਚਾਹੇ ਕਿਤੇ ਮੁਲਾਜ਼ਮ ਜਥੇਬੰਦੀਆਂ ਦਾ ਮੁੱਦਾ ਹੋਵੇ, ਹਮੇਸ਼ਾ ਅਣਉਮਾਨ ਬਣ ਕੇ ਸਰਕਾਰ ਦੇ ਉਹੀ ਆਉਂਦੇ ਨੇ ਜਿਹੜੇ ਉਹਨਾਂ ਦੇ ਵਿਚਕਾਰ ਤਾਲਮੇਲ ਕਰਾਉਂਦੇ ਨੇ ਸਰਕਾਰ ਤੇ ਮੁਲਾਜ਼ਮ ਜਥੇਬੰਦੀਆਂ ਦੇ ਵਿਚਕਾਰ। ਇਹਦੇ ਵਿੱਚ ਕਦੇ ਵੀ ਵਿਧਾਇਕ ਕਦੇ ਵੀ ਜਾਂ ਕੋਈ ਮੰਤਰੀ ਕਦੇ ਨਹੀਂ ਆਣ ਕੇ ਉਹਨਾਂ ਨਾਲ ਗੱਲਬਾਤ ਕੀਤੀ। ਉਹੀ ਵਰਤਾਰਾ ਹੁਣ ਉੱਥੇ ਜਿਹੜਾ ਚੱਲਦਾ ਪਿਆ, 20 ਜਾਂ 22 ਦਿਨ ਹੋ ਚੱਲੇ ਉਹਨਾਂ ਦੇ ਮਾਪਿਆਂ ਨੂੰ ਭੁੱਖ ਹੜਤਾਲ ਤੇ ਬੈਠੇ। ਕੋਈ ਵੀ ਸਰਕਾਰ ਦਾ ਵਿਧਾਇਕ, ਸਰਕਾਰ ਦਾ ਮੰਤਰੀ ਉਹਨਾਂ ਲੋਕਾਂ ਤੱਕ ਉਹਨਾਂ ਨੇ ਅਪਰੋਚ ਨਹੀਂ ਕੀਤੀ। ਇਹ ਵੀ ਗੱਲ ਕਹਿੰਦਾ ਤੇ ਨਾ ਹੀ ਕਿਸੇ ਪਾਰਟੀ ਦੇ ਹੋਰ ਆਗੂ ਦੇ, ਨਾ ਸ਼੍ਰੋਮਣੀ ਅਕਾਲੀ ਦਲ ਦੇ ਬੰਦੇ ਨੇ, ਨਾ ਹੀ ਕਾਂਗਰਸ ਦੇ ਬੰਦੇ, ਕੋਈ ਵੀ ਕ੍ਰਿਟੀਕਲ ਵਿਅਕਤੀ ਉਹਨਾਂ ਤੱਕ ਨਹੀਂ ਪਹੁੰਚਿਆ। ਹਾਂ, ਢਿੰਡ ਸਾਹਿਬ ਦਾ ਐਡਵੋਕੇਟ ਦਾ ਬਿਆਨ ਆ ਗਿਆ ਤੇ ਇਸ ਸਰਕਾਸੇ ਦੇ ਵਿੱਚ ਜੇਕਰ ਉਹਨਾਂ ਨੇ ਹਾ ਦਾ ਨਾਰਾ ਮਾਰਿਆ, ਉਹ ਗਲਤ ਆ, ਉਹ ਠੀਕ ਆ, ਵੱਖਰੀ ਗੱਲ ਆ, ਘੱਟੋ ਘੱਟ ਲੋਕਾਂ ਨੂੰ ਉੱਥੇ ਪਹੁੰਚਣ ਤੋਂ ਲੈਣ ਦਿਓ ਤਾਂ ਜੋ ਪਤਾ ਲੱਗੇ। ਪਰ ਸਰਕਾਰ ਸ਼ਾਇਦ ਸਿੰਘ ਸਾਹਿਬ ਦਮਨਕਾਰੀ ਨੀਤੀਆਂ ਦੇ ਚੱਲਦੀ ਪਈ ਆ, ਜਿਸ ਦਾ ਸਿੱਟਾ ਸਾਰਿਆਂ ਦੇ ਸਾਹਮਣੇ। ਬਾਕੀ ਵੇਖੋ 2024 ਦੀਆਂ ਚੋਣਾਂ ਦੇ ਵਿੱਚ ਲੋਕ ਜਿਹੜੇ ਨੇ ਇਸ ਦਾ ਕਿਸ ਤਰੀਕੇ ਨਾਲ ਜਵਾਬ ਜਿਹੜਾ ਉਹ ਦਿੰਦੇ। ਜੀ, ਉਧਰ ਸੁਪਰੀਮੋ ਵੀ ਕਸੂਤੇ ਫਸ ਗਏ ਆ। ਈਡੀ ਨੇ ਸਿਕੰਜਾ ਜਿਹੜਾ ਉਹ ਕੱਸ ਦਿੱਤਾ। ਐਣਕੀ ਸਾਹਿਬ, ਰਾਤ ਦੇ ਪ੍ਰੋਗਰਾਮ ਦੇ ਵਿੱਚ ਵੀ ਅਸੀਂ ਗੱਲ ਕੀਤੀ, ਰਾਤ ਦੇ ਪ੍ਰੋਗਰਾਮ ਦੇ ਵਿੱਚ ਥੋੜੀ ਜਿਹੀ ਗੱਲ ਕਲੀਅਰ ਕਰ ਦਵਾਂ ਕਿ ਕੱਲ ਅਰਵਿੰਦ ਕੇਜਰੀਵਾਲ ਨੂੰ ਜਿਹੜੀ ਜ਼ਮਾਨਤ ਮਿਲੀ ਹੈ ਉਹ ਇਸ 'ਚ ਨਹੀਂ ਮਿਲੀ ਕਿ ਜਿਹੜੀ ਈਡੀ ਕਾਰਵਾਈ ਕਰ ਰਹੀ ਹੈ ਕਿ ਉਹਦੇ 'ਚ ਜ਼ਮਾਨਤ ਮਿਲ ਗਈ ਹੈ। ਜ਼ਮਾਨਤ ਇਸ ਕਰਕੇ ਮਿਲੀ ਹੈ ਕੱਲ ਅਰਵਿੰਦ ਕੇਜਰੀਵਾਲ ਨੂੰ ਕਿ ਈਡੀ ਦੇ ਸੰਮਣਾਂ ਦੀ ਜਿਹੜੀ ਉਲੰਘਣਾ ਕੀਤੀ ਸੀ, ਉਸਦੇ ਸੰਬੰਧ ਦੇ ਵਿੱਚ ਜਿਹੜੀ ਦਰਖਾਸਤ, ਦੋ ਦਰਖਾਸਤਾਂ ਈਡੀ ਨੇ ਅਦਾਲਤ ਦੇ ਵਿੱਚ ਲਾਈਆਂ ਸੀ, ਉਸ ਮਸਲੇ ਦੇ ਵਿੱਚ ਈਡੀ ਦੀਆਂ ਦਰਖਾਸਤਾਂ ਦੇ ਉੱਪਰ ਜਿਹੜੇ ਮਾਮਲੇ ਦੀ ਸੁਣਵਾਈ ਹੋਈ ਉਹਦੇ ਵਿੱਚ ਜਿਹੜਾ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ ਔਰ 15,000 ਮੁਚਲ ਕੀਤੇ। ਪਰ ਜਿਹੜੀ ਈਡੀ ਦੀ ਕਾਰਵਾਈ ਹੈ ਉਸ ਘਪਲੇ ਦੇ ਮਸਲੇ ਦੇ ਵਿੱਚ, ਉਹਦੇ ਵਿੱਚ ਕੋਈ ਨੀ ਕਾਰਵਾਈ ਦੀ ਰੋਕ ਟੋਕ ਹੈਗੀ। ਹੁਣ ਈਡੀ ਨੇ ਅਣਖੀ ਸਾਹਿਬ ਇੱਕ ਹੋਰ ਸੰਮਣ ਕਰ ਦਿੱਤਾ, ਨੌਵਾਂ ਸੰਮਣ ਕਰ ਦਿੱਤਾ ਔਰ 21 ਮਾਰਚ ਨੂੰ ਹੁਣ ਅਰਵਿੰਦ ਕੇਜਰੀਵਾਲ ਨੂੰ ਸੱਦਿਆ ਗਿਆ। ਕਿਵੇਂ ਦੇਖਦੇ ਹੋ ਕਿ ਸੁਪਰੀਮੋ ਦੀ ਗ੍ਰਿਫਤਾਰੀ 21 ਨੂੰ ਸੰਭਵ ਹੈ? ਦੇਖੋ, ਪਹਿਲਾਂ ਤਾਂ ਜਿਹੜੀ ਤੁਸੀਂ ਗੱਲ ਕੀਤੀ ਰਾਤ ਵਾਲੀ, ਪਹਿਲਾਂ ਉਹਦੀ ਗੱਲ ਕਰ ਰਹੀ ਕਿ ਬਿਲਕੁਲ ਤੁਸੀਂ ਠੀਕ ਕਹਿ ਰਹੇ ਕਿ ਈਡੀ ਨੇ ਦੋ ਸ਼ਿਕਾਇਤਾਂ ਜਿਹੜੀਆਂ ਉਹ ਕੋਰਟ ਦੇ ਵਿੱਚ ਕੀਤੀਆਂ ਸੀ ਕਿ ਹਾਂ ਭਈ ਇਹ ਜਿਹੜੇ ਸੁਪਰੀਮੋ ਨੇ ਆ ਨਹੀਂ ਰਹੀ, ਉਹਨਾਂ ਨੂੰ ਗੈਰ ਕਾਨੂੰਨੀ ਦੱਸ ਰਹੇ ਆ ਜਿਹੜੇ ਸੰਮਣ ਅਸੀਂ ਜਾਰੀ ਕਰਦੇ ਆ, ਤਾਂ ਉਹਨਾਂ ਨੂੰ ਫਿਰ ਜਦੋਂ ਕੱਲ੍ਹ ਪੇਸ਼ ਹੋਏ ਤਾਂ ਉਹਨਾਂ ਦੇ ਵਕੀਲ ਨੇ ਇਹ ਗੱਲ ਕਹੀ ਜੀ ਆਹ ਜਿਹੜੀਆਂ ਧਾਰਾਵਾਂ ਇਹਨਾਂ 'ਤੇ ਲਾਈਆਂ ਗਈਆਂ ਨੇ ਇਹ ਜ਼ਮਾਨਤੀ ਧਾਰਾਵਾਂ ਨੇ, ਤਾਂ ਇਹ ਸਖ਼ਤ ਜ਼ਮਾਨਤ ਬਣਦੀ ਆ ਤੇ ਉਹਨਾਂ ਨੂੰ 15,000 ਰੁਪਏ ਦੇ ਮੁਚਲਕੇ ਦੇ ਆਧਾਰ ਤੇ ਉਹਨਾਂ ਨੂੰ ਛੱਡ ਦਿੱਤਾ ਗਿਆ ਤੇ ਉਹਦੀ ਸੁਣਵਾਈ 1 ਅਪ੍ਰੈਲ ਨੂੰ ਜਿਹੜੀ ਆ ਉਹ ਰੱਖੀ ਗਈ ਆ। ਅਜੇ ਉਹ ਕੇਸ ਕਿਸੇ ਬੰਨੇ ਲੱਗਾ ਨਹੀਂ, ਉਹ ਸੁਣਵਾਈ ਅਜੇ ਚੱਲ ਰਹੀ, ਜ਼ਮਾਨਤ ਉਹਨਾਂ ਨੂੰ ਜ਼ਰੂਰ ਮਿਲ ਗਈ ਆ, ਰਾਹਤ ਉਹਨਾਂ ਨੂੰ ਕੱਲ੍ਹ ਦੀ ਕੱਲ੍ਹ ਮਿਲੀ ਸੀ, ਪਰ ਉਸ ਕੋਰਟ ਦਾ ਸਕੰਜਾ ਜਿਹੜਾ ਆ ਉਹ ਕੇਸ ਈਡੀ ਦਾ ਉਹ ਅਜੇ ਚੱਲੇਗਾ ਨਾਲੋ ਨਾਲ, ਇਹ ਗੱਲ ਜ਼ਰੂਰੀ ਹੈ। ਭਾਵ ਇੰਨੀ ਛੇਤੀ ਉਹ ਹੁਣ ਇਸ ਕੇਸ ਦੇ ਵਿੱਚੋਂ ਨਿਕਲ ਮੜੇ ਲੱਗਦੇ ਨਹੀਂ, ਹਾਂ ਕੱਲ੍ਹ ਜ਼ਮਾਨਤ ਲੈਣ ਵਿੱਚ ਉਹ ਜ਼ਰੂਰ ਜਿਹੜੇ ਉਹ ਸਫਲ ਹੋ ਜਾਣਗੇ। ਬਾਕੀ ਇਹ ਕੇਸ ਚੱਲਣਾ ਆ, ਜਿਹੜੀ ਈਡੀ ਨੇ ਜਿਹੜੀਆਂ ਦਰਖਾਸਤਾਂ ਪਾਈਆਂ ਤੇ ਉਹ 1 ਅਪ੍ਰੈਲ ਜਿਹੜੀ ਉਹ ਤਰੀਕ ਜਿਹੜੀ ਰੱਖੀ ਗਈ ਆ। ਹਾਂ, ਹੁਣ ਉਹਦੇ ਹੀ ਅੰਤਰਗਤ ਈਡੀ ਨੇ ਆਪਣਾ ਅਗਲਾ ਕਦਮ ਵਧਾਉਂਦਿਆਂ ਨਾਵਾਂ ਸੰਮਨ ਜਿਹੜਾ ਕੇਜਰੀਵਾਲ ਸਾਹਿਬ ਨੂੰ ਜਿਹੜਾ ਉਹ ਦੇ ਦਿੱਤਾ ਗਿਆ, ਜਿਹੜਾ 21 ਮਾਰਚ ਨੂੰ ਉਹਨਾਂ ਨੂੰ ਕਿਹਾ ਗਿਆ ਕਿ ਪੇਸ਼ ਹੋਵੋ। ਹੁਣ 8 ਸੰਮਨ ਜਿਹੜੇ ਨੇ ਪਹਿਲਾਂ ਆ ਚੁੱਕੇ ਨੇ, 8 ਸੰਮਨਾਂ ਦੇ ਉੱਤੇ ਉਹ ਕਦੇ ਵੀ ਜਿਹੜੇ ਉਹ ਪੇਸ਼ ਨਹੀਂ ਹੋਏ, ਹਮੇਸ਼ਾ ਉਹਨਾਂ ਨੂੰ ਗੈਰ ਕਾਨੂੰਨੀ ਕਹਿੰਦੇ ਰਹੇ ਆ। ਹੁਣ ਜਦੋਂ ਕਿ ਇੱਕ ਪਾਸੇ ਤਾਂ ਹੁਣ ਇੱਕ ਰਾਹਤ ਜ਼ਮਾਨਤ ਲੈ ਲਈ ਉਹਨਾਂ ਨੇ ਉਸ ਈਡੀ ਉਸ ਦੋਵਾਂ ਕੇਸ ਪਟੀਸ਼ਨਾਂ ਦੇ ਕੇਸ ਦੇ ਵਿੱਚ, ਤਾਂ ਹੁਣ ਨੌਵਾਂ ਸੰਮਨ ਜਿਹੜਾ ਜਾਰੀ ਹੋਇਆ ਜਿਹੜਾ 21 ਮਾਰਚ ਨੂੰ ਉਹਨਾਂ ਨੇ ਪੇਸ਼ ਹੋਣਾ। ਹੁਣ ਸਿਕੰਜਾ ਜਿਹੜਾ ਉਹਨਾਂ ਦੇ ਆਲੇ ਦੁਆਲੇ ਬਹੁਤ ਤੇਜ਼ੀ ਨਾਲ ਬੜਾ ਕੱਸਿਆ ਜਾ ਰਿਹਾ, ਹੁਣ ਲੱਗਦਾ ਆ ਕਿ ਉਹ 21 ਤਰੀਕ ਨੂੰ ਪੇਸ਼ ਜਿਹੜਾ ਹੋਣਗੇ। ਸ਼ਾਇਦ ਇਹ ਅਜੇ ਵੀ ਕਹਿ ਸਕਦੇ ਕੋਈ ਕੋਈ ਨਾ ਕੋਈ ਦਾਅ ਪੇਸ਼ ਉਹ ਵਰਤ ਸਕਦੇ ਆ, ਪਰ ਇਹਦੇ ਨਾਲ ਹੀ ਨਾਲ ਇੱਕ ਗੱਲ ਜਿਹੜੀ ਆ ਹੋਰ ਕਰਨੀ ਜਿਹੜੀ ਜ਼ਰੂਰੀ ਬਣਦੀ ਆ, ਜਿਸ ਕਰਕੇ ਲੱਗਦਾ ਕਿ ਉਹਨਾਂ ਦੀ ਗ੍ਰਿਫਤਾਰੀ ਵਾਸਤੇ ਜਿਹੜਾ ਈਡੀ ਆ ਆਪਣਾ ਰਾਹ ਜਿਹੜਾ ਉਹ ਪੱਧਰਾ ਕਰ ਰਹੀ ਆ। ਇਹ ਮੈਂ ਤਾਂ ਕਹਿ ਰਿਹਾ ਕਿਉਂਕਿ ਪਰਸੋਂ ਸ਼ੁੱਕਰਵਾਰ ਨੂੰ ਤੇਲੰਗਾਨਾ ਦੇ ਸਾਬਕਾ ਮੁੱਖ ਮੰਤਰੀ ਜਿਹੜੇ ਨੇ ਉਹਨਾਂ ਦੀ ਬੇਟੀ ਨੂੰ ਜਿਹੜੀ ਕੇ ਕਪਤਾ ਹੈ ਈਡੀ ਜਿਹੜੀ ਆ ਹਿਰਾਸਤ ਵਿੱਚ ਜਿਹੜੀ ਉਹ ਲੈਂਦੀ, ਤਾਂ ਅਦਾਲਤ 'ਚ ਉਸ ਨੂੰ ਪੇਸ਼ ਕੀਤਾ ਜਾਂਦਾ ਤੇ ਉਹ ਬੀਬੀ ਦਾ ਨਾਮ ਹੀ ਜਿਹੜੀ ਦਿੱਲੀ ਦੀ ਐਕਸਾਈਜ਼ ਪਾਲਿਸੀ ਜਿਹੜੀ ਹੁਣ ਖਤਮ ਹੋ ਚੁੱਕੀ ਆ ਉਹਦੇ ਐਕਸਾਈਜ਼ ਪਾਲਿਸੀ ਦੇ ਵਿੱਚ ਉਹਦਾ ਨਾਂ ਜਿਹੜਾ ਵੱਜਦਾ ਰਿਹਾ। ਕਾਫੀ ਚਰਚਾਵਾਂ ਉਹ ਬੀਬੀ ਦੀਆਂ ਜਿਹੜੀਆਂ ਉਸ ਕੇਸ ਦੇ ਵਿੱਚ ਰਹੀਆਂ ਨੇ। ਅਰਵਿੰਦ ਕੇਜਰੀਵਾਲ ਦਾ ਕੋਈ ਨਿੱਜੀ ਸਹਾਇਕ ਸੀ ਜਿਹਦੇ ਨਾਲ ਸੰਬੰਧ ਉਹਨੇ ਦੇ ਸੰਬੰਧ ਰਹੇ ਨੇ, ਜਿਹਨਾਂ ਵਿਚਕਾਰ ਲੈਣ ਦੇਣ ਜਿਹੜਾ ਹੁੰਦਾ ਰਿਹਾ, ਤਾਂ ਈਡੀ ਨੇ ਉਸਨੂੰ ਗ੍ਰਿਫਤਾਰ ਕਰਕੇ ਅਦਾਲਤ 'ਚ ਜਿਹੜਾ ਪੇਸ਼ ਕੀਤਾ ਤੇ 10 ਦਿਨ ਦੀ ਉਹਨਾਂ ਨੇ ਹਿਰਾਸਤ ਜਿਹੜੀ ਸੀ ਈਡੀ ਨੇ ਮੰਗੀ ਸੀਗੀ, ਕਿਉਂਕਿ ਬੜੇ ਅਹਿਮ ਮਨੀ ਲਾਂਡਰਿੰਗ ਐਕਟ ਦੇ ਤਹਿਤ ਕਿ ਬੜੀ ਪੁੱਛਗਿੱਛ ਜਿਹੜੀ ਆ ਇਹਦੀ ਕਰਨੀ ਆ ਤਾਂ ਸਾਨੂੰ 10 ਦਿਨ ਵਾਸਤੇ ਇਹਦੀ ਹਿਰਾਸਤ ਚਾਹੀਦੀ ਹੈ।
ਪਰ ਮਾਨਯੋਗ ਅਦਾਲਤ ਨੇ ਉਹਨਾਂ ਨੂੰ 23 ਮਾਰਚ ਤੱਕ ਹਿਰਾਸਤ ਵਿੱਚ ਰੱਖਣ ਦਾ ਜਿਹੜਾ ਈਡੀ ਕੋਲ ਨਿਰਦੇਸ਼ ਦਿੱਤੇ। 23 ਮਾਰਚ ਤੱਕ ਬੀਬੀ ਜੀ ਜਿਹੜੇ ਨੇ ਈਡੀ ਦੀ ਹਿਰਾਸਤ ਵਿੱਚ ਰਹਿਣਗੇ। ਹੁਣ 21 ਔਰ 23 ਆਪਸ ਦੇ ਵਿੱਚ ਜਿਹੜੀਆਂ ਬੜੀਆਂ ਮਹੱਤਵਪੂਰਨ ਜਿਹੜੀਆਂ ਦੋ ਤਰੀਕਾਂ ਨੇ, 21 ਤਰੀਕ ਨੂੰ ਸਮਣਾ ਦੇ ਆਧਾਰ ਤੇ ਅਰਵਿੰਦ ਕੇਜਰੀਵਾਲ ਨੂੰ ਪੇਸ਼ ਹੋਣ ਵਾਸਤੇ ਆਖਿਆ ਗਿਆ ਹੈ। ਹੁਣ ਅਰਵਿੰਦ ਕੇਜਰੀਵਾਲ ਤੇ ਨਿਰਭਰ ਹੁੰਦਾ ਕਿ ਉਹ ਜਾਂਦੇ ਆ ਕਿ ਨਹੀਂ ਜਾਂਦੇ, ਪਰ ਜਿਸ ਤਰੀਕੇ ਨਾਲ ਈਡੀ ਨੇ ਸਕੰਜਾ ਕੱਸਿਆ, ਜਿਸ ਤਰੀਕੇ ਨਾਲ ਈਡੀ ਨੇ ਕੋਰਟ ਦੇ ਵਿੱਚ ਵੀ ਉਹਨਾਂ ਨੂੰ ਫਸਾ ਲਿਆ ਇੱਕ ਤਰੀਕੇ ਦੇ ਨਾਲ, ਤਾਂ ਜੇ ਉਹ ਪੇਸ਼ ਹੁੰਦੇ ਆ, ਹੁਣ ਪੇਸ਼ ਹੋਣ ਤੋਂ ਬਿਨਾਂ ਕੋਈ ਚਾਰਾ ਲੱਗਦਾ ਨਹੀਂ, ਤਾਂ ਜੇ ਉਹ ਪੇਸ਼ ਹੁੰਦੇ ਜਾਂ ਕੋਈ ਬਹਾਨਾ ਨਾ ਮੈਡੀਕਲ ਜਾਂ ਕੋਈ ਏਦਾਂ ਦਾ ਬਹਾਨਾ ਨਾ ਮਾਰ ਲੈਣ, ਤੇ ਜੇ ਉਹ ਪੇਸ਼ ਹੁੰਦੇ ਆ ਤਾਂ ਸਿੱਧੂ ਸਾਹਿਬ ਫਿਰ ਲੱਗਦਾ ਕਿ ਈਡੀ ਗ੍ਰਿਫਤਾਰ ਜਿਹੜੀ ਆ ਉਹ ਅਰਵਿੰਦ ਕੇਜਰੀਵਾਲ ਨੂੰ ਕਰ ਸਕਦੀ ਆ। ਹਾਲਾਂਕਿ ਅਰਵਿੰਦ ਕੇਜਰੀਵਾਲ ਦੇ ਵਕੀਲ ਜਾਂ ਪਾਰਟੀ ਇਹ ਕਹਿ ਰਹੀ ਆ ਕਿ ਉਹਨਾਂ ਦੇ ਖਿਲਾਫ ਇਹ ਜੋ ਵੀ ਕਾਰਵਾਈ ਹੋ ਰਹੀ ਹੈ ਸਿਰਫ ਤੇ ਸਿਰਫ ਇਸ ਕਰਕੇ ਕੀਤੀ ਜਾ ਰਹੀ ਆ ਕਿ ਹਾਂ ਭਾਈ ਉਹਨਾਂ ਨੂੰ ਲੋਕ ਸਭਾ ਚੋਣਾਂ ਦੇ ਪ੍ਰਚਾਰ ਤੋਂ ਡੱਕਿਆ ਜਾ ਸਕੇ। ਆਪਾਂ ਇੱਕ ਦਿਨ ਪ੍ਰੋਗਰਾਮ ਪਹਿਲਾਂ ਗੱਲ ਕੀਤੀ ਸੀ ਕਿ ਅਰਵਿੰਦ ਕੇਜਰੀਵਾਲ ਇਸ ਗੱਲ ਦਾ ਇੰਤਜ਼ਾਰ ਜ਼ਰੂਰ ਕਰਨਗੇ ਕਿ ਜੇਕਰ ਉਹਨਾਂ ਨੇ ਪੇਸ਼ ਹੋਣਾ ਤਾਂ ਉਦੋਂ ਪੇਸ਼ ਹੋਣ ਜਦੋਂ ਦੇਸ਼ ਦੇ ਵਿੱਚ ਚੋਣ ਜਾਬਤਾ ਜਿਹੜਾ ਉਹ ਲੱਗ ਗਿਆ ਹੋਵੇ, ਕਿਉਂਕਿ ਜਦੋਂ ਚੋਣ ਜਾਬਤਾ ਲੱਗ ਜਾਂਦਾ ਜਿਸ ਤਰ੍ਹਾਂ ਕੱਲ੍ਹ ਲੱਗ ਗਿਆ, ਤਾਂ ਉਸ ਸਮੇਂ ਫਿਰ ਜਿਹੜੀਆਂ ਸਥਿਤੀਆਂ ਹੁੰਦੀਆਂ ਨੇ ਈਡੀ ਦੇ ਉੱਤੇ ਉਹ ਜਿਹਾ ਦਬਾਅ ਹੁੰਦਾ ਨਹੀਂ ਕਿ ਜਿਹੋ ਜਿਹਾ ਦਬਾਅ ਕਿਸੇ ਜਿਸ ਤਰੀਕੇ ਨਾਲ ਆਮ ਸਮਝਦੇ ਆ। ਤਾਂ ਜ਼ਰੂਰੀ ਆ ਕਿ ਹੁਣ ਈਡੀ ਦੇ ਅੱਗੇ ਸ਼ਾਇਦ ਅਰਵਿੰਦ ਕੇਜਰੀਵਾਲ ਇਸੇ ਚੀਜ਼ ਦੀ ਉਡੀਕ ਕਰ ਰਹੇ ਹੋਣ, ਕਿਉਂਕਿ ਹੁਣ ਸਰਕਾਰ ਦਾ ਕੇਂਦਰ ਸਰਕਾਰ ਜਿਹੜੀ ਭਾਜਪਾ ਸਰਕਾਰ ਆ ਉਸ ਦਾ ਦਬਾਅ ਜਿਹੜਾ ਆ ਉਹ ਈਡੀ ਦੇ ਉੱਤੇ ਨਾ ਹੋਵੇ, ਤੇ ਚਲੋ ਉਹ ਇੱਕ ਵਾਰੀ ਪੇਸ਼ ਹੋ ਕੇ ਈਡੀ ਦੇ ਸਾਹਮਣੇ ਆਪਣੀ ਗੱਲਬਾਤ ਉਹ ਕਹਿ ਸਕਣ, ਅਜਿਹੀਆਂ ਸਥਿਤੀਆਂ ਬਣ ਸਕਦੀਆਂ ਨੇ। ਬਾਕੀ ਕੇ ਕਵਿਤਾ ਜਿਸ ਤਰੀਕੇ ਨਾਲ ਈਡੀ ਦੇ ਵਿੱਚ ਚੱਕਰ ਚ ਫਸ ਚੁੱਕੀ ਹੈ, ਜਾਲ ਜਿਹੜਾ ਈਡੀ ਦੇ ਉਸਦੇ ਦੁਆਲੇ ਸਕੰਜਾ ਜਿਹੜਾ ਕੱਸ ਦਿੱਤਾ, ਤਾਂ ਗ੍ਰਿਫਤਾਰੀ ਤਾਂ ਸਿੱਧੂ ਸਾਹਿਬ ਜਿਹੜੀ ਆ ਇਹ ਸਮੇਂ ਜਦੋਂ ਵੀ ਈਡੀ ਦੇ ਚਾਹਿਆ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਕਰ ਲੈਣਾ, ਉਹ ਜੋ ਮਰਜ਼ੀ ਬਹਾਨੇਬਾਜ਼ੀ ਬਣਾਉਣ। ਬਾਕੀ ਮੈਨੂੰ ਜੋ ਲੱਗਦਾ ਕਿ 21 ਤਰੀਕ ਨੂੰ ਜਦੋਂ ਉਹ ਪੇਸ਼ ਹੋਣਗੇ, ਪੇਸ਼ ਹੋਣ ਤੋਂ ਪਹਿਲਾਂ ਕੋਈ ਨਾ ਕੋਈ ਚਾਲ ਜਿਹੜੀ ਉਹ ਜ਼ਰੂਰ ਚੱਲਣਗੇ, ਚਾਹੇ ਮੈਡੀਕਲ ਗਰਾਊਂਡ ਦੀ ਲੈ ਲੈਣ, ਚਾਹੇ ਕੁਝ ਲੈ ਲੈਣ, ਇਹਦੀ ਛੇਤੀ ਪੇਸ਼ ਹੋਣ ਵਾਲੇ ਲੱਗਦੇ ਨਹੀਂ, ਪਰ ਸਕੰਜਾ ਜਿਹੜਾ ਉਹਨਾਂ ਦੇ ਦੁਆਲੇ ਜ਼ਰੂਰ ਕੱਸਿਆ ਜਾ ਚੁੱਕਾ ਆ, ਪੇਸ਼ ਉਹਨਾਂ ਨੂੰ ਸਿੱਧੂ ਸਾਹਿਬ ਕੋਲੋਂ ਹੋਣਾ ਹੀ ਪੈਣਾ। ਜੀ ਤਾਂ ਜੇ ਪੇਸ਼ ਹੋਏ ਤਾਂ ਇਹ ਵੀ ਸੁਭਾਵਿਕ ਹੈ, ਚਰਚਾਵਾਂ ਨੇ, ਔਰ ਇਹ ਹੋ ਸਕਦਾ ਕਿ ਉਹਨਾਂ ਦੀ ਗ੍ਰਿਫਤਾਰੀ ਵੀ ਜਿਹੜੀ ਹੋ ਸਕਦੀ ਹੈ। ਉਹ ਤਾਂ ਸਿੱਧੂ ਸਾਹਿਬ ਬੜੇ ਚਿਰਦੀ ਇਸ ਚੀਜ਼ ਨੂੰ ਲੈ ਕੇ ਉਹਨਾਂ ਨੂੰ ਡਰ ਅਰਵਿੰਦ ਕੇਜਰੀਵਾਲ ਨੂੰ ਤਾਂ ਹੈਗਾ। ਅਰਵਿੰਦ ਕੇਜਰੀਵਾਲ ਔਰ ਆਮ ਆਦਮੀ ਪਾਰਟੀ ਤਾਂ ਹਮੇਸ਼ਾ ਦੂਜੇ ਤੀਜੇ ਦਿਨ ਪ੍ਰੈਸ ਕਾਨਫਰੰਸ ਕਰਕੇ ਕਹਿ ਦਿੰਦੇ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ, ਪਰ ਈਡੀ ਜਿਸ ਤਰ੍ਹਾਂ ਕਹਿੰਦੇ ਨਾ ਕਿ ਮਾਰੇ ਦਾ ਭਜਾਇਆ ਚੰਗਾ, ਉਹ ਉਹਨਾਂ ਨੂੰ ਅਜੇ ਭਜਾਉਣ ਦੇ ਮੂਡ 'ਚ, ਉਹ ਕੋਈ ਵੀ ਇੱਦਾਂ ਦਾ ਕਾਨੂੰਨੀ ਦਾਅ ਪੇਚ ਢਿੱਲਾ ਨਹੀਂ ਕਰਨਾ ਦੇ ਚਲੋ ਕਿ ਜਿਸ ਨਾਲ ਕੱਲ੍ਹ ਨੂੰ ਈਡੀ ਦੇ ਉੱਤੇ ਇਹ ਇਲਜ਼ਾਮ ਲੱਗੇ ਕਿ ਹਾਂ ਭਾਈ ਕਾਨੂੰਨ ਦੀਆਂ ਧੱਜੀਆਂ ਨੂੰ ਉਡਾ ਕੇ ਉਹਨਾਂ ਨੇ ਇਹ ਗੱਲ ਕੀਤੀ ਹੈ। ਜਿਸ ਤਰੀਕੇ ਨਾਲ ਕੇ ਕਵਿਤਾ ਦੇ ਮਸਲੇ ਦੇ ਵਿੱਚ ਕੇ ਕਵਿਤਾ ਦੇ ਵਕੀਲ ਨੇ ਇੰਨੀ ਗੱਲ ਕਹੀ, ਜੀ ਵੇਖੋ ਜੀ ਸੁਪਰੀਮ ਕੋਰਟ ਦੀਆਂ ਹੁਕਮਾਂ ਦੀ ਇਹਨਾਂ ਨੇ ਉਲੰਘਣਾ ਕੀਤੀ, ਤੇ ਈਡੀ ਦੇ ਨਾਲ ਹੀ ਸਪਸ਼ਟ ਕਰਤਾ, ਕਹਿੰਦੇ ਜੀ ਅਸੀਂ ਸੁਪਰੀਮ ਕੋਰਟ 'ਚ ਕੋਈ ਵੀ ਅਜਿਹਾ ਬਿਆਨ ਨਹੀਂ ਦਿੱਤਾ ਕਿ ਅਸੀਂ ਕੇ ਕਵਿਤਾ ਨੂੰ ਕਿਸੇ ਵੀ ਕੇਸ ਦੇ ਵਿੱਚ ਨਹੀਂ ਬੁਲਾਵਾਂਗੇ, ਅਸੀਂ ਬੁਲਾਉਣਾ ਹੀ ਬੁਲਾਉਣਾ ਆ। ਤਾਂ ਈਡੀ ਤਾਂ ਵੇਖੋ ਜਿਸ ਤਰੀਕੇ ਨਾਲ ਮਨੀ ਲਾਂਡਰਿੰਗ ਐਕਟ ਦੇ ਵਿੱਚ ਮਨੀਸ਼ ਸਿਸੋਦੀਆ ਜਾਂ ਹੋਰ ਬੰਦਿਆਂ ਨੂੰ ਫੜ ਕੇ ਅੰਦਰ ਕਰ ਚੁੱਕੀ ਆ, ਤਾਂ ਉਹ ਰਡਾਰ ਤੇ ਤਾਂ ਅਰਵਿੰਦ ਕੇਜਰੀਵਾਲ ਹੈ ਹੀ ਹੈ, ਪਰ ਈਡੀ ਇਸ ਵੇਲੇ ਬੜੇ ਫੂਕ ਫੂਕ ਕੇ ਸੰਭਲ ਸੰਭਲ ਕੇ ਜਿਹੜਾ ਪੈਰ ਆ ਉਹ ਧਰਦੀ ਪਈ ਆ, ਤਾਂ ਜੋ ਅਰਵਿੰਦ ਕੇਜਰੀਵਾਲ ਦੀ ਟੀਮ ਜਿਹੜੀ ਆ ਕਾਨੂੰਨੀ ਦਾ ਪੇਚ ਵਰਤ ਕੇ ਸਰ ਇਸ ਮਸਲੇ ਵਿੱਚੋਂ ਬਾਹਰ ਜਿਹੜੀ ਆ ਉਹ ਨਾ ਨਿਕਲ ਸਕੇ। ਗ੍ਰਿਫਤਾਰੀ ਤਾਂ ਸਿੱਧੂ ਸਾਹਿਬ ਚੱਪੜਾ ਚਰਚਾਵਾਂ ਨੇ, ਕੱਲ ਵੀ ਚਰਚਾ ਸੀ ਕਿ ਗ੍ਰਿਫਤਾਰੀ ਹੋ ਸਕਦੀ ਆ, ਬਾਕੀ ਵੇਖੋ 21 ਤਰੀਕ ਨੂੰ ਕੀ ਵਾਪਰਦਾ। ਚਲੋ ਅਣਖ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ। ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜਿਨ੍ਹਾਂ ਦੇ ਵੱਲੋਂ ਅਹਿਮ ਖਬਰਾਂ ਸਾਡੇ ਨਾਲ ਗੱਲਬਾਤ ਕੀਤੀ ਗਈ, ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।